ਕੁਦਰਤੀ ਘੱਟ ਤੇ ਮੈਨ ਮੇਡ ਆਫਤ ਜਿਹੜੀ ਜ਼ਿਆਦਾ ਹੈ। ਸਾਡੀ ਇਹੀ ਮੰਗ ਆ ਵੀ ਸਾਨੂੰ ਜਿਹੜਾ ਮੁਆਵਜ਼ੇ ਦੀ ਕੋਈ ਲੋੜ ਨਹੀਂ, ਸਾਡਾ ਜਿਹੜਾ ਬੰਨ ਆ ਉਸੇ ਪੈਸੇ ਨਾਲ ਸਾਡਾ ਬੰਨ ਪੱਕਾ ਕੀਤਾ ਜਾਵੇ ਤੇ ਦਰਿਆ ਦੀ ਸਫਾਈ ਕਰਾਤੀ ਜਾਵੇ। ਲੱਖਾਂ ਵੋਟਾਂ ਪਾ ਕੇ ਜਿਤਾਉਂਦੇ ਆ, ਇਹਦੇ ਬਦਲੇ ਸਾਨੂੰ ਪਿੰਡਾਂ ਦੇ ਵਿੱਚ ਦੋ ਦੋ ਵੋਟ ਦੇ ਦਿਓ, ਕਿਸ਼ਤੀਆਂ ਜਿਹੜੀਆਂ ਲੱਖ ਲਾਣਤ ਆ ਸਰਕਾਰਾਂ ਦੇ ਉੱਤੇ। ਅੱਜ ਮੈਂ ਜਲੰਧਰ ਦੇ ਪਿੰਡ ਗਿੱਦੜ ਪਿੰਡੀ ਦੇ ਵਿੱਚ ਆਇਆ ਜਿੱਥੇ ਹੜਾਂ ਦੀ ਮਾਰ ਜਿਹੜੀ ਆ ਉਹ ਸਿੱਧੇ ਸਿੱਧੇ ਸਰਕਾਰੀ ਪ੍ਰਸ਼ਾਸਨ ਦੀ ਜਿਹੜੀ ਨਲੈਕੀ ਦੇ ਨਾਲ ਵੱਜੀ ਆ। ਦੋ ਤਿੰਨ ਦਿਨ ਦਾ ਪਾਣੀ ਇੰਨਾ ਕੀ ਕਹਿਰ ਢਾ ਜਾਂਦਾ ਕਿ ਸਰਕਾਰਾਂ ਸਾਡੇ ਲਈ ਪ੍ਰਬੰਧ ਹੀ ਨਹੀਂ ਕਰ ਸਕਦੀਆਂ। 25 ਤੋਂ 30 ਸਾਲ 40 ਸਾਲ ਇੱਕ ਪੀੜ੍ਹੀ ਲੱਗ ਜਾਂਦੀ ਆ ਨਵਾਂ ਘਰ ਬਣਾਉਣ ਲਈ, ਤੇ 10-10 ਮਿੰਟ ਦੇ ਵਿੱਚ ਪਾਣੀ ਨੇ ਲੋਕਾਂ ਦੇ ਘਰ ਤਬਾਹ ਕਰਕੇ ਰੱਖ ਦਿੱਤੇ ਆ। ਕਾਹਦਾ ਸਾਡੇ ਤੇ ਰਾਜ ਕਰਦੇ ਹੋ, ਕਾਹਦਾ ਸਾਡੇ ਕੋਲੋਂ ਟੈਕਸ ਲੈਂਦੇ ਹੋ? ਜੇ ਸਾਡੇ ਤੇ ਆਈਆਂ ਜਿਹੜੀਆਂ ਆਫਤਾਵਾਂ ਨੂੰ ਤੁਸੀਂ ਨਜਿੱਠ ਹੀ ਨਹੀਂ ਸਕਦੇ, ਤੁਸੀਂ ਕਰ ਸਕਦੇ ਹੋ ਪਰ ਤੁਸੀਂ ਕੁਝ ਕਰਨਾ ਹੀ ਨਹੀਂ ਚਾਹੁੰਦੇ, ਕਿਉਂਕਿ ਅਸੀਂ ਇਹੋ ਜਿਹੀਆਂ ਆਫਤਾਂ ਦੇ ਵਿੱਚ ਫਸੇ ਰਹੀਏ ਤੇ ਤੁਸੀਂ ਹਮੇਸ਼ਾ ਮੁਆਵਜ਼ੇ ਦੇ ਨਾਂ ਦੇ ਉੱਤੇ ਸਾਡੇ ਤੇ ਅਹਿਸਾਨ ਕਰਦੇ ਰਹੋ ਤੇ ਆਪਣੀਆਂ ਵੋਟਾਂ ਜਿਹੜੀਆਂ ਬਟੋਰਦੇ ਰਹੋ। 4 ਦਿਨ ਹੋ ਗਏ ਪਿੰਡ ਨੂੰ ਪਾਣੀ ਨਾ ਭਰੇ ਹੋਏ ਇਹਨਾਂ ਪਿੰਡਾਂ ਨੂੰ, 4 ਦਿਨ ਦੇ ਵਿੱਚ ਸਰਕਾਰ ਵੱਲੋਂ ਕੋਈ ਰਾਸ਼ਨ ਨਹੀਂ ਆਇਆ। ਦਾਨੀ ਸੱਜਣਾ ਨੇ ਰਾਸ਼ਨ ਦੇ ਤੇ ਦਵਾਈਆਂ ਦੇ ਢੇਰ ਲਾ ਦਿੱਤੇ ਆ, ਪਰ ਸਰਕਾਰ ਵੱਲੋਂ ਅੱਜ ਹੈਲੀਕਾਪਟਰ ਦੇ ਰਾਹੀਂ ਇਹਨਾਂ ਨੂੰ ਮੱਤ ਸੁੱਟੀ ਗਈ ਆ। ਤੇ ਆਹ ਬਿਸਕੁਟ ਨੇ 2-2 ਰੁਪਈਆਂ ਦੇ, 3-3 ਰੁਪਈਆਂ ਦੇ ਪੈਕਟ, ਇਹ ਰਾਸ਼ਨ ਨੂੰ ਵੱਧ ਪੈਸੇ ਤੇ ਤੁਸੀਂ ਹੈਲੀਕਾਪਟਰ ਦੇ ਉੱਤੇ ਖਰਚ ਦਿੱਤੇ ਹੋਣੇ ਆ। ਇਹ ਲੋਕ ਤੁਹਾਡੇ ਕੋਲ ਮੰਗਦੇ ਕੀ ਸੀ ਇਸ ਵਿਪਤਾ ਦੇ ਵਿੱਚ ਕਿ ਅਸੀਂ ਤੁਹਾਨੂੰ ਲੱਖ ਲੱਖ ਵੋਟ ਦੇ ਨਾਲ ਜਿਤਾਉਂਦੇ ਆ, ਲੱਖਾਂ ਵੋਟਾਂ ਪਾ ਕੇ ਜਿਤਾਉਂਦੇ ਆ, ਇਹਦੇ ਬਦਲੇ ਸਾਨੂੰ ਪਿੰਡਾਂ ਦੇ ਵਿੱਚ 2-2 ਵੋਟ ਦੇ ਦਿਓ, ਕਿਸ਼ਤੀਆਂ ਜਿਹੜੀਆਂ ਵੋਟਾਂ ਦੇ ਬਦਲੇ 2-2 ਵੋਟ ਦੇ ਦਿਓ, ਕਿਉਂਕਿ ਰਾਸ਼ਨ ਤੇ ਸਾਰਾ ਸਮਾਨ ਸਾਡੇ ਕੋਲ ਬਹੁਤ ਹੈ ਪਰ ਸਾਡੇ ਕੋਲ ਸਪਲਾਈ ਕਰਨ ਲਈ ਵੀ ਸਾਧਨ ਨਹੀਂ ਹੈਗੇ। ਇਹ ਤੁਹਾਡੀ ਇਹ ਵੀ ਨਲੈਕੀ ਹੈ। ਹਾਲਾਤ ਇਹੋ ਜਿਹੇ ਬਣਾ ਦਿੱਤੇ ਤੁਸੀਂ ਕਿ ਪਿੱਛੇ ਜੇ ਇੱਥੇ ਇੱਕ ਔਰਤ ਦਾ ਦੇਹਾਂਤ ਹੋਇਆ ਔਰ ਉਹਦਾ ਸੰਸਕਾਰ ਜਿਹੜਾ ਸੜਕ ਦੇ ਉੱਤੇ ਕਰਨਾ ਪਿਆ, ਹੁਣ ਮੈਂ ਆ ਪਿਛਲੇ ਪਾਸੇ ਝਾਤੀ ਮਰਾਉਣ ਲੱਗਾ ਕਿ ਮੰਡਾਲੇ ਪਿੰਡ ਦਾ ਬੰਨ ਹੈ। ਲੋਕਾਂ ਨੇ ਸਰਕਾਰ ਨੂੰ ਪਾਣੀ ਆਉਣ ਤੋਂ ਪਹਿਲਾਂ ਮਹੀਨਾ ਮਹੀਨਾ ਪਹਿਲਾਂ ਕਹਿਣਾ ਸ਼ੁਰੂ ਕਰ ਦਿੱਤਾ ਕਿ ਇੱਥੋਂ ਬੰਨ ਕੱਚਾ ਹੈ, ਇਹਨੂੰ ਠੀਕ ਕਰ ਦਿਓ। ਲੋਕ ਆਪਣੇ ਤੌਰ ਦੇ ਉੱਤੇ ਲੱਗੇ ਰਹੇ ਟਰੈਕਟਰ ਟਰਾਲੀਆਂ ਤੇ ਮਿੱਟੀ ਲੈ ਕੇ, ਲੋਕ ਆਪਣੇ ਤੌਰ ਤੇ ਡਿੱਚ ਮਸ਼ੀਨਾਂ ਕਿਰਾਏ ਤੇ ਲੈ ਕੇ ਲੱਗੇ ਰਹੇ, ਉਦੋਂ ਕਿਸੇ ਨੇ ਇਹਦੀ ਬਾਤ ਨਹੀਂ ਪੁੱਛੀ। ਅੱਜ ਮੈਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਹੈ ਕਿ ਜੇ ਬੰਨ ਇੱਥੋਂ ਪੂਰੇ ਦਾ ਪੂਰਾ ਹੁੰਦਾ, ਅੱਜ ਵੀ ਉੱਥੇ ਮੋਟਰਸਾਈਕਲ ਜਾਂਦੇ ਤੁਸੀਂ ਵੇਖ ਸਕਦੇ ਹੋ ਕਿ ਜੇ ਬੰਨ ਪੂਰੇ ਦਾ ਪੂਰਾ ਹੁੰਦਾ ਤੇ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਨਹੀਂ ਆ ਸਕਦਾ ਸੀਗਾ। ਕਿਉਂ ਡੀਕਦੇ ਹੋ ਕਿ ਅਸੀਂ ਲੋਕ ਮਰੀਏ? ਹੁਣ ਤੁਸੀਂ ਮੁਆਵਜ਼ਾ ਦੇਣਾ, ਮੁਆਵਜ਼ੇ ਦੇ ਨਾਂ ਤੇ ਤੁਹਾਡੇ ਪਟਵਾਰੀਆਂ ਤੁਹਾਡੇ ਜਿਹੜੇ ਅਫਸਰਾਂ ਉਹਨਾਂ ਵੀ ਪੈਸੇ ਖਾਣੇ ਆ। ਇਹਨਾਂ ਲੋਕਾਂ ਨੇ ਹੁਣ ਤੁਹਾਡੇ ਮਗਰ ਮਗਰ ਖੱਜਲ ਖਰਾਬ ਹੋਣਾ, ਤੁਸੀਂ ਲੋਕ ਵੋਟਾਂ ਲੈਂਦੇ ਹੋ। ਮੈਂ ਪੁੱਛਣਾ ਚਾਹੁੰਦਾ ਇਸ ਇਲਾਕੇ ਦਾ MLA 4 ਦਿਨ ਤੋਂ ਅੱਜ ਇੱਥੇ ਵੜਿਆ ਕਿਉਂ ਨਹੀਂ? ਕਾਹਦਾ ਡਰ ਸਤਾਉਂਦਾ ਰਹਿੰਦਾ ਤੁਹਾਨੂੰ ਲੋਕਾਂ 'ਚ ਆਉਣ ਤੋਂ? ਕਿਉਂਕਿ ਤੁਸੀਂ ਡਰਦੇ ਹੋ ਕਿ ਲੋਕ ਸਾਡੇ ਗਲ ਪੈਣਗੇ, ਕਿਤੇ ਨਾ ਕਿਤੇ ਗਲਤੀ ਤੁਹਾਡੀ ਹੈ, ਤੁਹਾਡੇ ਅੰਦਰ ਦਾ ਚੋਰ ਤੁਹਾਨੂੰ ਸਤਾਉਂਦਾ। ਜੇ ਤੁਸੀਂ ਸੱਚੇ ਸੁੱਚੇ ਹੋ ਤੇ ਇੱਥੇ ਆ ਕੇ ਖਲੋ, ਲੋਕ ਤੁਹਾਨੂੰ ਹੱਥਾਂ ਦੇ ਚੁੱਕਣਗੇ, ਉਹਨਾਂ ਦੇ ਨਾਲ ਮੁਸ਼ਕਲ ਦੇ ਵਿੱਚ ਖਲੋ, ਪਰ ਲੋਕਾਂ ਦਾ ਖਿਆਲ ਰੱਖੋ, ਲੋਕਾਂ ਦੀਆਂ ਮੁਸ਼ਕਲਾਂ ਤੋਂ ਭੱਜੋ ਨਾ। ਹੁਣ ਇਸ ਆਏ ਪਾਣੀ ਤੋਂ ਬਾਅਦ ਮੇਰਾ ਨਹੀਂ ਖਿਆਲ ਵੀ 3-3, 4-4 ਮਹੀਨੇ ਇਹਨਾਂ ਪਰਿਵਾਰਾਂ ਦੀ ਦੁਬਾਰਾ ਸੈਟਿੰਗ ਹੋਣੀ ਆ। ਇਹ ਪਾਣੀ ਖਲੋਣ ਨਾਲ ਇੱਥੇ ਥੱਲੇ ਜਿਹੜੀ ਗਾਰ ਜੰਮਣ ਨਾਲ ਇਸ ਤੋਂ ਬਾਅਦ ਕਿੰਨੀਆਂ ਬਿਮਾਰੀਆਂ ਜਿਹੜੀਆਂ ਉਹ ਲੱਗਣ ਦਾ ਖਤਰਾ, ਇਹਦੇ ਵੱਲ ਹੀ ਅੱਗੋਂ ਧਿਆਨ ਦੇਣਾ ਚਾਹੀਦਾ। ਔਰ ਇੱਥੋਂ ਦੇ ਲੋਕਾਂ ਦੀ ਮੇਨ ਡਿਮਾਂਡ ਕੀ ਹੈ ਕਿ ਸਾਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ ਪੈਸੇ ਨਹੀਂ ਚਾਹੀਦੇ, ਸਾਨੂੰ ਜਿਹੜਾ ਇਹ ਬੰਨ ਹੈ, ਜਿਹੜੇ ਪੈਸੇ ਤੁਸੀਂ ਸਾਨੂੰ ਮੁਆਵਜ਼ੇ ਦੇਣੇ ਨੇ, ਸਾਡੇ ਬੰਨ ਪੱਕੇ ਕਰ ਦਿਓ ਤਾਂ ਜੋ ਆਉਣ ਵਾਲਾ ਸਾਡਾ ਜਿਹੜਾ ਭਵਿੱਖ ਆ ਸੁਰੱਖਿਅਤ ਹੋ ਸਕੇ। ਤੇ ਮੈਂ ਦੱਸਣਾ ਚਾਹੁੰਦਾ ਇੱਥੇ ਕਿ ਪੰਜਾਬ 'ਚ ਆਏ ਹੜਾਂ ਨੂੰ ਜਿੱਥੇ ਸਰਕਾਰ ਨੇ ਕੁਦਰਤੀ ਆਫਤ ਦੱਸਿਆ, ਮੈਂ ਦੱਸਣਾ ਚਾਹੁੰਦਾ ਕਿ ਇਹ ਕੁਦਰਤੀ ਘੱਟ ਤੇ ਮੈਨ ਮੇਡ ਆਫਤ ਜਿਹੜੀ ਜ਼ਿਆਦਾ ਹੈ। ਜਿਹੜਾ ਦਰਿਆਵਾਂ ਦੇ ਆਲੇ ਦੁਆਲੇ ਪਿੰਡਾਂ ਦਾ ਨੁਕਸਾਨ ਹੋ ਰਿਹਾ ਉਹਦੇ ਵਿੱਚ ਬਹੁਤ ਸਾਰਾ ਜਿਹੜਾ ਯੋਗਦਾਨ ਹੈ ਉਹ ਰੇਤ ਮਾਫੀਆ ਦਾ ਹੈ। ਜਦੋਂ ਇਹ ਦਰਿਆ ਦੇ ਕੰਢਿਆਂ ਦੇ ਉੱਤੇ ਰੇਤ ਕੱਢਣ ਲਈ 50-50 ਫੁੱਟ ਤੱਕ ਟੋਏ ਪੁੱਟ ਦਿੰਦੇ ਆ, ਇਸ ਨਾਲ ਕੰਢੇ ਕਮਜ਼ੋਰ ਹੋ ਜਾਂਦੇ ਤੇ ਖੋਖਲੇ ਹੋ ਜਾਂਦੇ ਆ ਤੇ ਪਾਣੀ ਦੀ ਦਿਸ਼ਾ ਬਦਲ ਜਾਂਦੀ ਆ। ਕਹਿ ਲਓ ਕਿ ਦਰਿਆ ਜਿਹੜਾ ਆਪਣਾ ਰਸਤਾ ਭਟਕ ਜਾਂਦਾ ਹੈ। ਇਹਦੇ ਉੱਪਰ ਅਖਬਾਰਾਂ 'ਚ ਕਈ ਲੇਖ ਵੀ ਆਏ। ਇੱਕ ਬੁੱਧੀਜੀਵੀ ਨੇ ਹੰਗਰੀ ਵਾਟਰ ਫੈਕਟ ਨਾਮ ਦਾ ਲੇਖ ਲਿਖਿਆ ਕਿ ਜਦੋਂ ਨਦੀਆਂ ਤੁਰਦੀਆਂ ਉਹ ਆਪਣੇ ਆਸੇ ਪਾਸੇ ਰੇਤਾ ਛੱਡਦੀਆਂ ਰਹਿੰਦੀਆਂ, ਆਪਣੇ ਕੰਢੇ ਜਿਹੜੇ ਮਜ਼ਬੂਤ ਕਰਨ ਲਈ ਉਹ ਸਾਰੀ ਤੁਸੀਂ ਪੁੱਟ ਲੈਂਦੇ ਹੋ। ਪਾਣੀ ਤੇ ਬਿਨਾਂ ਸੋਚ ਸਮਝ ਤੋਂ ਆਪਣਾ ਫਰਜ਼ ਜਿਹੜਾ ਨਿਭਾ ਰਿਹਾ, ਪਰ ਤੁਸੀਂ ਸੋਚ ਸਮਝ ਹੋਣ ਦੇ ਬਾਵਜੂਦ ਵੀ ਆਪਣੇ ਫਰਜ਼ਾਂ ਤੋਂ ਭਟਕ ਗਏ ਨੇ। ਬਹੁਤ ਹੀ ਬੇਹਿਸਾਬੀ ਨਾਲ ਮਾਈਨਿੰਗ ਦੇ ਨਾਲ ਜਿਹੜਾ ਉਹ ਨੁਕਸਾਨ ਹੁੰਦਾ, ਇਹਦਾ ਮੇਨ ਕਾਰਨ ਹੈ।
ਤੇ ਇਹ ਜਿਹੜੀ ਪ੍ਰੋਬਲਮ ਹੈ ਸੇਮ ਕੇਰਲਾ ਦੇ ਵਿੱਚ ਵੀ ਆ। ਸਰਕਾਰ ਚਲਾਉਣ ਵਾਲਿਆਂ ਨੂੰ ਸਭ ਪਤਾ ਹੁੰਦਾ ਕਿ ਸੂਬੇ 'ਚ ਕੀ ਗਲਤ ਹੋ ਰਿਹਾ, ਪਰ ਉਹ ਹੋਣ ਦਿੰਦੇ ਆ। ਮੈਂ ਕਿਸੇ ਇੱਕ ਨੂੰ ਨਹੀਂ ਕਹਿੰਦਾ, ਸਾਰੀਆਂ ਸਰਕਾਰਾਂ ਦੀ ਆਦਤ ਹੀ ਇਹ ਬਣ ਚੁੱਕੀ ਆ ਕਿ ਆਪ ਹੀ ਸਾਨੂੰ ਮੁਸ਼ਕਲਾਂ 'ਚ ਪਾਉਂਦੇ ਆ, ਫਿਰ ਥੋੜ੍ਹੀ ਬਹੁਤੀ ਮਦਦ ਦੇ ਨਾਂ ਦੇ ਉੱਤੇ ਸਾਡੇ ਰੱਬ ਬਣ ਜਾਂਦੇ ਆ। ਜੇ ਮੈਂ ਕਹਿ ਲਵਾਂ ਕਿ ਜ਼ਖਮ ਦੇਣੇ ਕਾ ਅੰਦਾਜ਼ ਕੁਛ ਐਸਾ ਹੈ, ਜ਼ਖਮ ਦੇ ਕੇ ਪੁੱਛਤੇ ਹੈ ਅਬ ਹਾਲ ਕੈਸਾ ਹੈ, ਕਿਸੀ ਏਕ ਸੇ ਗਿਲਾ ਕਿਆ ਕਰਨਾ, ਸਾਰੀ ਦੁਨੀਆ ਕਾ ਮਿਜ਼ਾਜ ਏਕ ਜੈਸਾ ਹੈ। ਜਨਵਰੀ 2018 'ਚ ਪੰਜਾਬ ਸਰਕਾਰ ਦੇ ਤਾਕਤਵਰ ਤੇ ਜਿਹਨੂੰ ਸੰਕਟ ਮੋਚਨ ਮੰਤਰੀ ਕਿਹਾ ਜਾਂਦਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਮਸਲਾ ਹਾਈਲਾਈਟ ਕੀਤਾ ਸੀਗਾ ਕਿ ਰੇਤ ਦੀ ਮਾਈਨਿੰਗ ਦੇ ਨਾਲ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ ਸਤਲੁਜ ਤੇ ਰਾਵੀ ਦੇ ਕੰਢਿਆਂ ਦੇ ਉੱਤੇ, ਤੇ ਸਰਕਾਰ ਦਾ ਤੇ ਜਨਤਾ ਨੂੰ ਇਹਦਾ ਜਿਹੜਾ ਖਮਿਆਜਾ ਭੁਗਤਣਾ ਪਊਗਾ, ਪਰ ਕਾਰਵਾਈ ਕੋਈ ਨਹੀਂ ਹੋਈ। ਫਿਰ ਜਨਵਰੀ 2019 'ਚ 19 ਤੱਕ 550 FIR ਦਰਜ ਹੋਈਆਂ ਇਹਨਾਂ ਜਿਹੜੇ ਡਰਾਈਵਰਾਂ ਦੇ ਉੱਤੇ ਤੇ ਹੈਲਪਰਾਂ ਦੇ ਉੱਤੇ, ਕਿਸੇ ਮੇਨ ਮਾਫੀਆ ਦੇ ਉੱਤੇ ਨਹੀਂ, ਪਰ ਫਿਰ ਵੀ ਕੰਮ ਜਿਹੜਾ ਉਵੇਂ ਦਾ ਉਵੇਂ ਚੱਲੀ ਜਾਂਦਾ। ਬਲਾਕ ਦੇ ਫੋਰੈਸਟ ਰੇਂਜ ਅਫਸਰ ਤੇ ਫੋਰੈਸਟ ਗਾਰਡ ਦੇ ਉੱਤੇ ਜੂਨ 2019 'ਚ ਨਜਾਇਜ਼ ਮਾਈਨਿੰਗ ਜਿਹੜੀ ਰੋਕਣ ਜਾਣ ਤੇ ਉਹਨਾਂ ਤੇ ਜਾਨਲੇਵਾ ਹਮਲਾ ਹੁੰਦਾ, ਤੇ ਸਰਕਾਰ ਰੇਤ ਮਾਫੀਆ ਦਾ ਫਿਰ ਕੁਛ ਨਹੀਂ ਕਰ ਪਾਉਂਦੀ। ਅਕਤੂਬਰ 2018 'ਚ ਕਈ ਪਿੰਡਾਂ ਵਾਲਿਆਂ ਨੇ ਸ਼ਿਕਾਇਤ ਕੀਤੀ ਕਿ ਰਾਤ ਨੂੰ ਇੱਥੋਂ ਬਹੁਤ ਜ਼ਿਆਦਾ ਮਾਈਨਿੰਗ ਹੁੰਦੀ ਹੈ, ਬੰਨਾਂ ਦੇ ਉੱਤੋਂ ਐਡੀਆਂ ਐਡੀਆਂ ਹੈਵੀ ਗੱਡੀਆਂ ਲੰਘਦੀਆਂ, ਬੰਨ ਟੁੱਟਣ ਦਾ ਖਤਰਾ, ਪਰ ਫਿਰ ਕੋਈ ਅਸਰ ਨਹੀਂ ਹੁੰਦਾ। ਫਿਰ ਬਿਜਲੀ ਬੋਰਡ ਦਾ ਇੱਕ ਐਕਸੀਅਨ DC ਰੋਪੜ ਨੂੰ 10 ਚਿੱਠੀਆਂ ਲਿਖਦਾ ਤੇ 35 ਚਿੱਠੀਆਂ ਪੂਰੇ ਡਿਪਾਰਟਮੈਂਟ ਵੱਲੋਂ ਲਿਖੀਆਂ ਜਾਂਦੀਆਂ ਕਿ ਨਜਾਇਜ਼ ਰੇਤ ਮਾਈਨਿੰਗ ਨਾਲ ਸਾਡੇ ਨਾਲ ਲੱਗਦੇ ਜਿਹੜੇ ਖੰਭੇ ਆ, ਨਾਲ ਨਾਲ ਲੱਗਦੇ ਉਹਨਾਂ ਦੇ ਫਾਊਂਡੇਸ਼ਨ ਜਿਹੜੇ ਪੁਆਇੰਟ ਆ ਉਹ ਬਾਹਰ ਆ ਗਏ ਆ, ਤੇ ਘੱਟੋ ਘੱਟ 150 ਪਿੰਡ ਦੀ ਜਿਹੜੀ ਬਿਜਲੀ ਉਹ ਜਾਣ ਦਾ ਖਤਰਾ ਹੈ, ਪ੍ਰਭਾਵਿਤ ਹੋ ਸਕਦੀ ਹੈ, ਪਰ ਉਦੋਂ ਵੀ ਕਿਸੇ ਦੀ ਨਹੀਂ ਸੁਣੀ ਜਾਂਦੀ। ਤੇ ਹੁਣ ਉਸ ਇਲਾਕੇ ਦੇ 36 ਪਿੰਡਾਂ ਦੀ ਜਿਹੜੀ ਬਿਜਲੀ ਉਹ ਖਰਾਬ ਹੋ ਚੁੱਕੀ ਹੈ, ਪਤਾ ਨਹੀਂ ਆਉਣੀ ਕਦੋਂ ਹੈ। ਕਿ ਵਜੇ ਬੇਰੰਗੀ ਗੁਲਜ਼ਾਰ ਕਹੂੰ ਜਾਂ ਨਾ ਕਹੂੰ, ਕੌਣ ਕਿਤਨਾ ਹੈ ਗੁਨਹਿਗਾਰ ਕਹੂੰ ਜਾਂ ਨਾ ਕਹੂੰ, ਇਹ ਮਾਈਨਿੰਗ ਮਾਫੀਆ ਕਿੰਨਾ ਕੁ ਤਾਕਤਵਰ ਹੈ ਕਿ ਸੂਬੇ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੋ ਕਿਸੇ ਵੇਲੇ ਆਪਣੀ ਦਲੇਰੀ ਲਈ ਜਾਣੇ ਜਾਂਦੇ ਸਨ, ਮੈਂ ਫਿਰ ਕਹਿਣ ਲੱਗਾ ਕਿਸੇ ਵੇਲੇ ਆਪਣੀ ਦਲੇਰੀ ਲਈ ਜਾਣੇ ਜਾਂਦੇ ਸਨ, ਉਹ ਹੈਲੀਕਾਪਟਰ ਰਾਹੀਂ ਨਜਾਇਜ਼ ਮਾਈਨਿੰਗ ਹੁੰਦੀ ਆਪ ਵੇਖ ਕੇ ਆਉਂਦੇ ਆ, ਪਰ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੁੰਦੀ। ਨਾ ਨਜਾਇਜ਼ ਮਾਈਨਿੰਗ ਹਟਦੀ ਹੈ, ਇਹ ਮਾਈਨਿੰਗ ਮਾਫੀਆ ਇੰਨਾ ਤਾਕਤਵਰ ਹੈ ਕਿਉਂਕਿ ਇੱਕ ਅਖਬਾਰ ਨੇ ਸਾਫ ਲਿਖ ਦਿੱਤਾ ਸੀ ਕਿ 30 ਦੇ ਕਰੀਬ MLA ਸਿੱਧੇ ਤੇ ਅਸਿੱਧੇ ਤੌਰ ਦੇ ਉੱਤੇ ਇਸ ਧੰਦੇ ਵਿੱਚ ਸ਼ਾਮਲ ਹਨ, ਔਰ ਉਹਨਾਂ ਨੂੰ ਜਨਤਾ ਦੀ ਸੇਵਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਹਨਾਂ ਦਾ ਸਿੱਧਾ ਸਿੱਧਾ ਮਕਸਦ ਹੈ ਪੈਸਾ ਬਣਾਉਣਾ, ਔਰ ਇਹ ਵਨ ਆਫ ਦਾ ਕੁਇਕ ਮਨੀ ਮੇਕਿੰਗ ਬਿਜ਼ਨਸ ਹੈ ਜਿਹਦੇ ਰਾਹੀਂ ਇਹ ਪੈਸਾ ਕਮਾਉਂਦੇ ਆ। ਕੈਪਟਨ ਸਾਹਿਬ, ਹੁਣ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿੰਨਾਂ ਮੁੱਦਿਆਂ ਦੇ ਉੱਤੇ ਤੁਸੀਂ ਚੋਣਾਂ ਲੜੀਆਂ ਸੀ, ਮੁੱਦੇ ਉਹ ਅੱਜ ਉੱਥੇ ਦੀ ਉੱਥੇ ਖੜੇ ਹਨ, ਪਰ ਅੱਜ ਮੈਂ ਸਿਰਫ ਇਸੇ ਤੇ ਗੱਲ ਕਰਨੀ ਚਾਹੁੰਦਾ। ਤੁਸੀਂ ਤਾਂ ਕਹਿੰਦੇ ਸੀ ਕਿ ਕਾਲੀ ਰੇਤਾ ਖਾ ਗਏ, ਪਰ ਇਹ ਲੋਕ ਰੇਤਾ ਦੇ ਨਾਲ ਨਾਲ ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਦੀਆਂ ਫਸਲਾਂ ਵੀ ਖਾ ਗਏ, ਲੋਕਾਂ ਦੀਆਂ ਜ਼ਿੰਦਗੀਆਂ ਵੀ ਖਾ ਗਏ। ਰੇਤ ਮਾਫੀਆ 'ਚ ਸਿਆਸੀ ਬੰਦਿਆਂ ਦੀ ਸ਼ਮੂਲੀਅਤ ਬਾਰੇ ਮੈਂ ਇਹ ਜੇ ਕਹਿ ਲਵਾਂ ਤੇ ਕੋਈ ਗਲਤ ਨਹੀਂ ਹੈ ਕਿ ਇਹ ਬੰਦ ਕਰਾਨੇ ਆਏ ਥੇ ਤਵਾਇਫੋ ਕੇ ਕੋਠੇ, ਮਗਰ ਸਿੱਕੋ ਕੀ ਖਨਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ, ਤੇ ਜਨਤਾ ਦੀ ਉਹ ਹਾਲਤ ਹੋ ਗਈ ਆ ਕਿ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋ ਗਏ ਤੇ ਲਿੱਦ ਚੁੱਕਣੀ ਪਈ। ਰਾਣੇ ਗੁਰਜੀਤ ਨੂੰ ਤੁਸੀਂ ਰੇਤ ਖੱਡ ਲੈਣ ਦੇ ਇਲਜ਼ਾਮ ਦੇ ਵਿੱਚ ਲਾਇਆ ਸੀ ਤੇ ਉੱਥੇ ਤੇ ਜੇ ਮਾਈਨਿੰਗ ਸ਼ੁਰੂ ਵੀ ਨਹੀਂ ਸੀ ਹੋਈ, ਕੀ ਰਾਣੇ ਨੂੰ ਲਾਉਣ ਤੋਂ ਬਾਅਦ ਪੰਜਾਬ 'ਚ ਸਾਰਾ ਕੁਝ ਠੀਕ ਹੋ ਗਿਆ, ਮਾਈਨਿੰਗ ਠੀਕ ਹੋ ਗਈ, ਧਰਤੀ ਨੂੰ ਮਾਂ ਕਹਿੰਦੇ ਆ, ਤੇ ਹੁਣ ਜਿਹੜੇ ਤੁਹਾਡੇ ਸਾਹਮਣੇ ਧਰਤੀ ਮਾਂ ਦਾ ਸੀਨਾ ਚੀਰ ਰਹੇ ਆ, ਮੈਂ ਇਹ ਕਹਿ ਲਵਾਂ ਕਿ ਧਰਤੀ ਮਾਂ ਦਾ ਪੰਜਾਬੀ 'ਚ ਕਹਿ ਲਵਾਂ ਰੇਪ ਕਰ ਰਹੇ ਆ, ਲੋਕਾਂ ਨੂੰ ਉਜਾੜ ਰਹੇ ਆ, ਤੇ ਤੁਸੀਂ ਸਭ ਕੁਝ ਵੇਖ ਕੇ ਅੱਖਾਂ 'ਚੋਂ ਬੰਦ ਕੀਤੀਆਂ ਹੋਈਆਂ। ਮੈਨੂੰ ਤੇ ਐਂ ਮਹਿਸੂਸ ਹੋ ਰਿਹਾ ਕਿ ਤੁਸੀਂ ਉਹ ਕੈਪਟਨ ਰਹੇ ਨਹੀਂ ਜਿਨ੍ਹਾਂ ਬਾਰੇ ਮੈਂ ਪੜ੍ਹਿਆ ਸੀਗਾ, ਜਿਨ੍ਹਾਂ ਨਾਲ ਮੈਂ ਕੰਮ ਕੀਤਾ ਸੀਗਾ, ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੀਆਂ ਜ਼ਮੀਨਾਂ ਵੰਡ ਵੇਲੇ ਬਚਾਉਣ ਲਈ ਆਪ ਬੰਦੂਕ ਲੈ ਕੇ ਖੜ ਗਿਆ ਸੀ, ਤੇ ਉਹਨੇ ਕਈ ਪਿੰਡ ਜਿਹੜੇ ਉਹ ਬਚਾਏ ਸੀਗੇ ਇਹ ਪੰਜਾਬ ਤੋਂ ਦੂਰ ਹੋਣ। ਮੈਂ ਅਖੀਰ 'ਚ ਤੁਹਾਨੂੰ ਕਹੂੰਗਾ ਕਿ ਲੋਕਾਂ ਦਾ ਵਿਸ਼ਵਾਸ ਨਾ ਤੋੜੋ, ਜਿਹੜੇ ਤੁਹਾਡੇ ਭ੍ਰਿਸ਼ਟ ਵਜ਼ੀਰ ਹਨ ਉਹਨਾਂ ਨੂੰ ਕੱਢ ਕੇ ਬਾਹਰ ਮਾਰੋ। ਤੁਹਾਨੂੰ ਮੈਂ ਅਖੀਰ 'ਚ ਕਹਿ ਕੇ ਸੰਬੋਧਨ ਕਰ ਲੱਗਾ ਤੇ ਸਮਾਪਤੀ ਕਰਨ ਲੱਗਾ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਫੇਰ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਥੋਲ, ਇੱਕ ਰੋਈ ਸੀ ਧੀ ਪੰਜਾਬ ਦੀ ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ।